ऐसा नाम निरंजन हो, ऐसा नाम निरंजन हो, ऐसा ਗਲਤੀਆਂ ਤੁਰਤੀਆਂ ਹੋ ਗਈਆਂ ਹੋਣਗੀਆਂ
ਜਾਣ ਵਿੱਚ ਸਮਝ ਕੇ ਚਰਨਾਂ ਦਾ ਨਿਵਾਸ ਬਖਸ਼ਣਾ ਜੀ। ਪਿਛਲੇ ਪ੍ਰਭਾਵ ਨੂੰ ਭਾਣਾ ਮਨ ਦਾ ਬਲੋਚਨਾ ਮੁਬਾਰਕ ਸੁਣ ਕੇ ਸ਼ਾਂਤੀ ਇਤਬਾਰ ਬਖਸ਼ਣਾ ਜੀ। ਐਸ ਆਪ ਜੀ ਦੇ ਬਾਣੀ ਨੂੰ ਸੁਣ ਮੁਬਾਰਕ ਕਰਨ ਦੇ ਅਨੁਸਾਰ
Madhena, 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 Madh
सत्कार योग सरदार अमृतपाल सिंह जी गिल तिन्हां दी अंतम अरदास विच शामिल होण वास्ते सतगुरु गुरु ग्रंथ साहिब महाराज जी दे पावन पवित्र चरण कमलों का आसरा तकिया है। गुरु बाबे दे चरणों में अरदास करनी है कि दुनिया के दरदार पिता जिन्नी स्वासा रूपी पूंजी सरदार अमृतपाल सिंह जी होना आप जी ने गुरदाने वो मिली सतगुरु जी आप जी की रजा अंदर वो प्यार वाले गुरु स्वासा रूपी पूंजी का खर्चा पूरा करदिया आप जी के चरणों में जा बराते ने अज उन्होंने सपुत्र भाई राजवीर सिंह जी भाई सुखपाल सिंह जी उन्होंने धर्म पत्नी सत्कार योग माता बेअ कौर जी सारा वाला छोटा परिवार रल मिल के आप जी की रजा अंदर अरदास वास्ते एकत्र हो जिथे भैन भरा अंग साख रिश्तेदार आएंगे गुरु ताबिया सीर चुका के अरदास करांगे ने माणियां ते मान सतगुरु ने ताणियां ते तान सतगुरु ने ओटियां दी ओट सतगुरु ने गद्दियां दी गद्द सच्चे पातशाह आप जी के चरण कमलों में जिथे गिल परिवार की समूह संगत की आप जी के चरण कमलों में अरदास है कि दुनिया के दातार पिता हुक्मे अंदर सब को बाहर हुक्म ना होए ज्यों ज्यों तेरा हुक्म दिवे ते होवना जय जय रखे आप तै जाए फिरोवना आप जी के भाणे अंदर सरदार अमृतपाल सिंह जी परलोक गमन कर गए हैं। वाहेगुरु उन्होंने बच्चों ने आप जी ने गुरमत सिद्धांत मनिया हो आप जी ने अमृत अकाली बाणी का ओट आसरा लिया सतगुरु जी के पावन चरण कमलों का आसरा तक के गुरु बाबे के चरणों में अरदास की और गल में पला पा के सतगुरु जी के वजीर ने हाथ जोड़ के कहा बाबा तेरे बच्चों शुद्ध बाणी गाने का बल नहीं तेरे चरणों में सीस झुकाने का बल नहीं तू एडा बेअंत दाता है बलिहारी कुदरत वसिया तेरा अंत ना जाए लखिया तू एना विशाल समुंदर है सतगुरु अज बच्चे आप जी की रजा अंदर हाथ जोड़ के खलोते ने इन्नी तू कृपा बरता रही जदों बच्चे अरदास करन गए बच्चों अरदास के काबिल बना दे सतगुरु के वजीर ने गल विच पला पा के अरदास की और पवित्र हुक्मनामा श्रवणा किया दोपहर पहले पैर का दीवान बन के मोटिया उपर बिठा का कर्जा कोई नहीं ला सकता करमा तो बिना ना जग के ज्योति है मां अज गुरखो तन श्री गुरु ग्रंथ अरदास करनी सिख बाणी बिना पता इस पवित्र स्थान पर गुरद्वारा साहब के इस दरबार हाल के साथ बहुत ही सरदार अमृतपाल सिंह जी गिल साहब उन्होंने अंतम अरदास के उत्ते अज गिल परिवार के जो दुख शरीक होने वास्ते समुची संगत पहुंची है जिथे मैं उस संगत को जीया कहना उत्थे मैं इस परिवार के बारे दसना चाहना कि यह परिवार है जिहड़ा इस परिवार के नाल साडी जिहड़ी रिश्तेदारी दूरी है मेरे स्वर्गवासी पिता सरदार जसविंदर सिंह बराड़ सबका मंत्री जिथे उन्होंने मासी जी के लड़के सन उत्थे साडे नगर के तौर पर यह साडे चाचा जी और अज इन्हां दे जाण दे नाल जो परिवार नूं घाटा पिया उहनूं तां असीं शब्दां विच बयान नहीं कर सकते और मैं यह गल कहनी चाहुंदा कि इन्हां ने आपदे बच्चों दे संस्कार दित्ते उन्हां दे दोनों बेटे
ਬਾਈ ਜੀ ਆਪਣਾ ਗਿੱਲ ਸਾਹਿਬ ਜਿਹੜੇ ਰਾਜਵੀਰ ਜੀ ਉਹ ਜਿੱਥੇ ਕਿਸਾਨ ਯੂਨੀਅਨ ਦੇ ਆਗੂ ਉੱਥੇ ਸਾਡੇ ਮਾਰਕੀਟ ਕਮੇਟੀ ਦੇ ਮੈਂਬਰ ਵੀ ਹੈ ਪਰ ਉਹਨਾਂ ਨੇ ਜਿੱਥੇ ਫਰੀਦਕੋਟ ਸ਼ਹਿਰ ਵਿੱਚ ਜਾ ਕੇ ਅਟੈਚ ਕੀਤੀ ਉੱਥੇ ਆਪਣਾ ਇੱਜ਼ਤ ਮਾਣ ਬਣਾਇਆ ਨਾਮ ਕਮਾਇਆ ਉਹਨਾਂ ਛੋਟੇ ਬੇਟੇ ਬਾਈ ਸੁਖਪਾਲ ਸਿੰਘ ਜੀ ਜਿਨ੍ਹਾਂ ਨੇ ਕੈਨੇਡਾ ਦੇ ਵਿੱਚ ਜਾ ਕੇ ਬ੍ਰਮਟਨ ਵਿੱਚ ਜਾ ਕੇ ਆਪਣੇ ਬੱਚਿਆਂ ਨੂੰ ਵੀ ਸਿੱਖੀ ਦੇ ਨਾਲ ਜੋੜਿਆ ਜਿੱਦਾਂ ਅਸੀਂ ਦੇਖਦੇ ਹਾਂ ਕਿ ਵਿਦੇਸ਼ਾਂ ਵਿੱਚ ਜਾ ਕੇ ਬੱਚੇ ਵਿਦੇਸ਼ੀ ਜਿਹੜੇ ਸੱਭਿਆਚਾਰ ਨਾਲ ਜੁੜ ਜਾਂਦੇ ਆ ਪਰ ਇਹਨਾਂ ਦੇ ਜਿਹੜੇ ਬੱਚੇ ਆ ਇਹਨਾਂ ਦੇ ਬੇਟੇ ਤਾਂ ਜਿੱਥੇ ਸਿੱਖੀ ਸਰੂਪ 'ਚ ਹਨ ਨਹੀਂ ਉੱਥੇ ਉਹਨਾਂ ਦੇ ਜਿਹੜੇ ਅੱਗੇ ਪੋਤਰੇ ਆ ਪੋਤਰੀਆਂ ਉਹ ਵੀ ਜਿਹੜਾ ਸਿੱਖੀ ਦੇ ਨਾਲ ਜੁੜੇ ਹੋਏ ਆ ਇਹ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਜਿਹੜੇ ਸੰਸਕਾਰ ਆਪਣੇ ਪਰਿਵਾਰ ਨੂੰ ਦੇਣੇ ਔਰ ਇਹ ਪਰਿਵਾਰ ਇਸ ਗੱਲੋਂ ਇੱਕ ਵਧਾਈ ਦਾ ਪਾਤਰ ਹੈ ਵੀ ਜੋ ਉਹਨਾਂ ਨੇ ਸੇਵਾ ਕੀਤੀ ਉਹ ਲਗਭਗ 16-17 ਸਾਲ ਮੰਜੇ 'ਚ ਪਏ ਰਹੇ ਔਰ ਉਹਨਾਂ ਦੀ ਸੇਵਾ ਇਸ ਪਰਿਵਾਰ ਨੇ ਸਾਡੇ ਚਾਚੀ ਜੀ ਨੇ ਸਾਰਿਆਂ ਨੇ ਰਲ ਮਿਲ ਕੇ ਜਿਹੜੀ ਸੇਵਾ ਕੀਤੀ ਮੈਂ ਸਮਝਦਾ ਕਿ ਉਹ ਅੱਜ ਦੇ ਜ਼ਮਾਨੇ ਦੇ ਵਿੱਚ ਇੱਕ ਸਾਡੇ ਵਾਸਤੇ ਇੱਕ ਸਿੱਖਿਆ ਇਹਨਾਂ ਨੇ ਸਾਨੂੰ ਦਿੱਤੀ ਹੈ ਇੱਕ ਸੇਧ ਦਿੱਤੀ ਹੈ ਪਰ ਇਹ ਪਰਮਾਤਮਾ ਦਾ ਹੁਕਮ ਹੈ ਪਰਮਾਤਮਾ ਦਾ ਭਾਣਾ ਹੈ ਰਾਣਾ ਰਾਓ ਨਾ ਕੋ ਰਹਿ ਰੰਗ ਰਸਮ ਜੀ ਮਾਰੀ ਆਪੋ ਆਪਣੀ ਉਹ ਇਹਨਾਂ ਪੁੱਤਰ ਦੀ ਸੰਸਾਰ 'ਤੇ ਜੋ ਆਇਆ ਉਹਨੇ ਜਾਣਾ ਔਰ ਮੈਂ ਜਿੱਥੇ ਆਪਣੇ ਵੱਲੋਂ ਜਿਹੜਾ ਪੀਸੀ ਦਾ ਚੇਅਰਮੈਨ ਹੋਣ ਦੇ ਨਾਤੇ ਔਰ ਖਾਸ ਤੌਰ 'ਤੇ ਇਸ ਪਰਿਵਾਰ ਦਾ ਮੈਂਬਰ ਹੋਣ ਦੇ ਨਾਤੇ ਸਾਰੀ ਸੰਗਤ ਦਾ ਧੰਨਵਾਦ ਕਰਦਾ ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਵੀ ਹੁੰਦਾ ਉੱਥੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਸਾਰੀ ਸੰਗਤ ਨੇ ਅਰਦਾਸ ਕੀਤੀ ਹੈ ਪਰਮਾਤਮਾ ਉਹਨਾਂ ਦੀ ਨੇਕ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਸਾਨੂੰ ਸਾਰਿਆਂ ਗੁਰੂ ਦਾ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਉਹਨਾਂ ਨੇ ਜੋ ਸੰਸਕਾਰ ਦਿੱਤੇ ਹੈ ਸਾਨੂੰ ਸਾਰਿਆਂ ਨੂੰ ਸਾਨੂੰ ਪਰਿਵਾਰ ਨੂੰ ਰਿਸ਼ਤੇਦਾਰ ਨੂੰ ਉਹਨਾਂ ਸੰਸਕਾਰਾਂ 'ਤੇ ਚੱਲ ਕੇ ਅਸੀਂ ਆਪਣੇ ਜਿਹੜੇ ਖਾਨਦਾਨ ਦਾ ਨਾਂ ਜਿਹੜਾ ਰੋਹਨ ਕਰ ਸਕੀਏ ਇਹਨਾਂ ਸ਼ਬਦਾਂ ਨਾਲ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਹੋਇਆ ਗੁਰੂ ਦੇ ਚਰਨਾਂ ਵਿੱਚ ਇਹੀ ਅਰਦਾਸ ਹੈ ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ ਦੇਹੋ ਸਜਣ ਅਸੀਂ ਸੜੀਆਂ ਗੁਰੂ ਵਿੱਚ ਸਾਹਿਬ ਸੁਮੇਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਮਿੱਠਾ ਚਿਣਿਆ ਗਿਆ ਅਤੇ ਫਿਰ ਸੜਦੇ ਡੱਕੇ ਲੈ ਕੇ ਨੇੜੇ ਹੋਏ ਅਤੇ ਬੜਿਆ ਸੱਜਣਾ ਨੇ ਕਿਹਾ ਪੁੱਤਰੋ ਚੰਨ ਨੂੰ ਅਗਨੀ ਕਾਉਣੀ ਹੈ ਤੁਸੀਂ ਡੱਕਾ ਸਿੱਟੀ ਚੱਲਿਓ ਕਦੇ ਤੁਹਾਡੇ ਹੱਥ ਨੂੰ ਸੇਕ ਨਾ ਪੈ ਜਾਏ ਪਰ ਕਿਸੇ ਨੇ ਨਹੀਂ ਕਿਹਾ ਜਿਹਨੂੰ ਲੱਕੜਾਂ ਵਿੱਚ ਚਿਣ ਦਿੱਤਾ ਹੈ ਕਦੇ ਉਹਨੂੰ ਸੇਕ ਨਾ ਪੈ ਜਾਏ ਕਿਉਂਕਿ ਕਹਿਣ ਲੱਗੇ ਦੁਨੀਆਂ ਦਾ ਦਸਤੂਰ ਹੈ ਜੀ ਇਹਦੇ ਸਿਰੇ ਦੀ ਲਾਲ ਪਿੰਡ ਵੱਲ ਨਾ ਮੁੜ ਕੇ ਆ ਜਾਏ ਤੇ ਜਿਹਦੇ ਵੱਲੋਂ ਧੂਮਾਂ ਗੁਜ਼ਰ ਗਿਆ ਉਹਦੇ ਮਨ ਵਿੱਚ ਆਇਆ ਕਿ ਸਿਰੇ ਦਾ ਧੂਮਾਂ ਮੇਰੇ ਉੱਪਰ ਵੀ ਲੰਘਿਆ ਸ਼ਾਇਦ ਕੋਲੇ ਬੁਰਾ ਨਾ ਹੋਵੇ ਪਰ ਗੁਰੂ ਕੇ ਸਿੱਖੋ ਹਜ਼ੂਰ ਦੀ ਅੰਮ੍ਰਿਤ ਬਾਣੀ ਦਾ ਤੁਕਾਦਾ ਪੜ੍ਹਨੇ ਮੀਰੀ ਪੀਰੀ ਦੇ ਮਾਲਕ ਤਖ਼ਤ ਸਭਾਏ ਮਨ ਬੈਠੇ ਨੇ ਹਜ਼ੂਰ ਦੇ ਜਦ ਪਿਆਰ ਚ ਹੁੰਦਾ ਹੈ ਬਾਬਾ ਬੁੱਢਾ ਸਾਹਿਬ ਚਰਨ ਤਾਬਿਆ ਬਣ ਕੇ ਬੈਠੇ ਜਦੋਂ ਬਾਬਾ ਸ਼ਬਦ ਵਰਤਿਆ ਘਰ ਘਰ ਬਾਬਾ ਗਾਵੀਏ ਜਿੱਥੇ ਜਦ ਬਾਬਾ ਪੈਰ ਧਰੇ ਮੇਰੇ ਘਰ ਗੁਰੂ ਨਾਨਕ ਦੇ ਸਨਾਮ ਨੂੰ ਭਾਈ ਗੁਰਦਾਸ ਜੀ ਨੇ ਬੜਾ ਖੋਲ੍ਹ ਕੇ ਲਿਖੇ ਮੈਂ ਸਮੇਂ ਦੇ ਦਾਇਰੇ ਵਿੱਚ ਇੱਕ ਚੀਜ਼ ਕਵਰ ਕਰਨੀ ਚੱਲ ਗੁਰੂ ਕੇ ਪਿਆਰੇ ਸਿੱਖੋ ਜਦੋਂ ਬਾਬੇ ਸ਼ਬਦ ਦੇ ਸਨਾਮ ਨੂੰ ਵਰਤਿਆ ਗਿਆ ਮੇਰੀ ਧੀ ਦੇ ਮਾਲਕ ਨੇ ਵਰ ਦਿੱਤੀ ਬਾਬਾ ਗੁਰਦਿੱਤਾ ਜੀ ਉਰੇ ਆਓ ਹੁਣ ਪਿਓ ਤੇ ਪੁੱਤ ਦਾ ਰਿਸ਼ਤਾ ਖੁੱਲੇ ਪਹਿਲਾਂ ਪਤੀ ਤੇ ਪਤਨੀ ਦੀ ਗੱਲ ਮੈਂ ਤਾਂ ਕੀਤੀ ਦੁਨਿਆਵੀ ਰਿਸ਼ਤਾ ਬਣਿਆ ਹੀ ਤਾਂ ਕਿਉਂਕਿ ਗੁਰਮੁਖੋ ਪੇਕਿਆਂ ਦੇ ਘਰੋਂ ਧੀ ਕਦੇ ਖਾਲੀ ਨਹੀਂ ਮੁੜਦੀ ਤੇ ਗੁਰਬਾਣੀ ਵਿੱਚ ਬਚਨ ਦਰਜ ਨੇ ਸਭ ਨਾ ਕਰ ਮਾਂ ਪਿਓ ਆਪ ਹੈ ਆਪੇ ਸਾਰ ਕਰੇ ਮੇਰਾ ਗੁਰੂ ਨਾਨਕ ਕਿੱਡਾ ਗੁਰਤਵਾ ਵੱਡਾ ਲੈ ਕੇ ਪਿਆ ਵਰਤਦੇ ਗੁਰੂ ਕੇ ਸਿੱਖੋ ਜਦੋਂ ਬਾਬਾ ਸ਼ਬਦ ਵਰਤਿਆ ਬਾਬਾ ਗੁਰਦਿੱਤਾ ਜੀ ਉਰੇ ਆ ਤੇ ਬਾਬਾ ਬਿਧੀ ਚੰਦ ਨੇ ਚਰਨਾਂ ਵਿੱਚ ਜੋਜਨੀ ਕੀਤੀ ਸੇਵਕ ਕੀ ਅਰਦਾਸ ਪਿਆਰੇ ਜਪ ਜੀਵਾਂ ਪ੍ਰਭ ਚਰਨ ਤੁਮਾਰੇ ਤੂੰ ਬੇਅੰਤ ਕੋ ਵਿਰਲਾ ਜਾਣੇ ਗੁਰਪ੍ਰਸਾਦ ਕੋ ਸ਼ਬਦ ਪਛਾਣੇ ਧੰਨ ਗੁਰੂ ਨਾਨਕ ਦੇ ਸਿਧਾਂਤ ਨੂੰ ਬਾਬਾ ਬਿਧੀ ਚੰਦ ਨੇ ਸਵਾਰ ਕੇ ਪੁੱਛਣੇ ਹੁਣ ਰਿਸ਼ਤਾ ਖੁੱਲੇਗਾ ਪਿਓ ਤੇ ਪੁੱਤ ਦਾ ਬਾਬਾ ਬਿਧੀ ਚੰਦ ਨੇ ਹੱਥ ਜੋੜੇ ਤਰਲਾ ਕੰਢ ਕੇ ਕਿਹਾ ਦੁਨੀਆਂ ਦੇ ਜਾਤਿਆਂ ਇੰਨਾ ਚਿਰ ਹੋ ਗਿਆ ਤੇਰੀ ਸੇਵਾ ਕਰਦਿਆਂ ਇੱਕ ਸਿਧਾਂਤ ਮੈਨੂੰ ਸਮਝਾ ਦਿਓ ਗੁਰੂ ਕੇ ਸਿੱਖੋ ਸਿੱਖਦਿਆਂ ਸਿੱਖਦਿਆਂ ਜ਼ਿੰਦਗੀ ਲੰਘ ਜਾਏ ਸਾਰੀ ਜ਼ਿੰਦਗੀ ਸਿੱਖ ਨਹੀਂ ਬਣਿਆ ਜਾਂਦਾ ਪਰ ਅੱਜ ਘੰਟਿਆਂ ਵਿੱਚ ਸਿੱਖ ਬਣਨ ਵਾਲੇ ਵੀ ਨੇ ਗੁਰੂ ਕੇ ਸਿੱਖੋ ਬਜ਼ੁਰਗਾਂ ਦੀ ਸੇਵ ਕਮਾਉਣ ਵਾਲੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਆਉਣ ਵਾਲੇ ਸਤਿਗੁਰ ਨੂੰ ਇਸ਼ਟ ਬੰਨ ਕੇ ਧੰਨ ਗੁਰੂ ਨਾਨਕ ਦੀ ਬਾਣੀ ਗਾਉਣ ਵਾਲੇ ਵੀ ਗੁਰੂ ਕੇ
सिख नहीं, इतने जात का मतलब नहीं, इतने उम्र का मतलब नहीं, इतने आवाज आएगी चंगियाइया वरियाइया वाचे धर्म हजूर करमी आपो अपनी के मेरा के दूर सचे पातशाह जी तेरे घर का सिद्धांत बखरा तेरे घर की आवाज धन गुरु नानक महाराज जन बड़े बड़े दुनिया से पैदा हो जाए गुरु के सिखो अज अकाल की रजा में किस परिवार के मोडे का मोडा ला के अरदास करे हो सतगुरु जी के सिद्धांत के जापा सारे जुड़ के डोली करनी गुरु बाबा जी गल में पला पा के अरदास करके मालिक का सिद्धांत मैं शब्द गुरु की कीर्तनी का पढ़िया हुक्म रजाई करना नानक लिखिया नाल मैं पहली पौड़ी तां पढ़ी है गुरु सिखो जिहड़े सज्जन गिला करदे ने ना बाणी दी समझ नहीं आउंदी मेरे हजूर ते तीर मारदे ने सज्जना कदे मेरे कोले आ के तवै कदे मेरे नाल दिल ते मिला कदे गोद विच आ के पुछते सही ते की पुछ अज बाबा बीबी चंद ने पुछया कहते महाराज मैं पूछना चाहना प्यो के पुत का रिश्ता की क्यों पुत्र मेरा अंदर खेत पीती है भावे देश से भावे विदेश कितने हो साझ पुत्रा की बापू क्यों रोजा मेरे पुत्रा की सुख शांति के संडी बाद बुला आवे हर मां चाहती है मेरे पुत की सुखी हो हर प्यो चाहता है रहने वास्ते बसेरा सोहना मेरे पुत्रा को मेरा बाबा भी चाहता है मेरा आसन कंडिया के लगे कोई गल नहीं मेरे पुत्र दो वक्त का खाना खा के मैं चेपे जरूर करके तू दाता दाता तेरा दिता अपना जी जंत सरबत नाओ तेरा ध्यान ते अज भी गुरु के सिख ने धरती तां खड़ी जिदे सारे आपो धापी हो गए जिदे सारे बेईमान हो गए संतवान की धरती के टुकड़े हो जाएंगे गुरुखो अमृत वेले नृत नहीं होंगे गुरबाणी जाप सिमर होंगे गुरु के सिख खलो के अरदास करते हो बाबा करके गया तू छोटे बाबा शब्द क्यों वर्त लिया एक बाबा बोल दे लायक है एक बाबा बन के भी बाबा के अंदर लायक नहीं था सुनते हो कि बाबे बाबे शब्द गुरु के साथ साथ ही आज बाबा दस शब्द कह के सुखारे हैं आज बाबा जोड़ा बस बाबा पते से कह के सुखारे हैं पर गुरु के सिखो जिस बाबे ने दो दिन पहले तेरे मालूम जाना सच्चा तो चंगा बन जाएगा।
ਤੇ ਖਾਲਸਾ ਜੀ ਹੁਣ ਮੇਰੀ ਜੀ ਦੇ ਮਾਲ ਕਰਾਂਗੇ ਬੋਲਣ ਪਿਆ ਉਹਦੇ ਪੁੱਤ ਦਾ ਰਿਸ਼ਤਾ ਪਹਿਲਾਂ ਮੈਂ ਪਤੀ ਤੇ ਪਤਨੀ ਦਾ ਰਿਸ਼ਤਾ ਸਾਂਝਾ ਕੀਤਾ ਜਦੋਂ ਮੈਂ ਇੱਥੇ ਆਇਆ ਤੇ ਸਾਡਾ ਦੁਖੀ ਹੈ ਰਾਮ ਪ੍ਰਕਾਸ਼ ਜਿਹਨਾਂ ਦਾ ਮੇਰਾ 10-15 ਸਾਲ ਦਾ ਨਾਂ ਹੈ ਗੁਰੂ ਜਿਹਨਾਂ ਦੀ ਪਤੀ ਇਸ ਪਰਿਵਾਰ ਵਿੱਚ ਗਏ ਹੁੰਦੇ ਨਾਤੇ ਅੱਜ ਅਸੀਂ ਇਸ ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੋਏ ਗੁਰੂ ਦੇ ਪਿਆਰੇ ਖਾਲਸਾ ਜੀ ਮੈਂ ਸੋਚ ਰਿਹਾ ਸਾਂ ਪਰਮਾਤਮਾ ਕਿਹੜੀਆਂ ਧੀਆਂ ਦਿੱਤੇ ਜਨਮ ਨੂੰ ਧੀਆਂ ਨੂੰ ਮਾਵਾਂ ਦੀ ਫੋਟੋ ਵਿੱਚ ਬਿਠਾ ਦਿੱਤਾ ਪਰਾਇਆ ਘਰ ਲੈ ਕੇ ਬਿਠਾਈਆਂ ਲੋਈ ਤੇ ਪੁੱਤਰ ਨੂੰ ਪੱਲਾ ਤਾੜੇ ਵੱਲ ਬਣਾ ਦਿੱਤਾ ਕਦੇ ਵਿਆਹ ਬਣਾ ਦਿੱਤਾ ਪਦ ਨੂੰ ਪੂਰਾ ਕਰਾਂ ਖਾਲਸਾ ਜੀ ਸਮਾਂ ਆਪਣੀ ਚਾਲੇ ਭੱਜ ਗਿਆ ਪੌਣੇ 2 ਘੰਟੇ ਦਾ ਸਮਾਂ ਮੈਨੂੰ ਪਰਿਵਾਰ ਵੱਲੋਂ ਦਿੱਤਾ ਗਿਆ 11 ਵਜੇ ਆਪਾਂ ਸਾਰੇ ਮਹਾਰਾਜ ਜੀ ਦਾਬਿਆਂ ਵਿੱਚ ਆਉਣ ਲੱਗੇ ਅਤੇ 1:45 ਨੂੰ ਸੁਰੀਆਂ ਚੱਲੀਆਂ ਨੇ ਗੁਰੂ ਕੇ ਸਿੱਖੋ ਜੇ ਪੁੱਤ ਨੂੰ ਪਤਾ ਹੀ ਲੱਗ ਜੇ ਮੈਂ ਵੱਡਾ ਕਦੋਂ ਹੋ ਗਿਆ ਅਤੇ ਬਾਪੂ ਦੀ ਗੋਦ 'ਚ ਬਹਿਣ ਦਾ ਕੀ ਫਾਇਦਾ ਖਾਲਸਾ ਜੀ ਜੇ ਸਿੱਖ ਨੂੰ ਪਤਾ ਹੀ ਲੱਗ ਜੇ ਵੀ ਟਾਈਮ ਕੀ ਹੋ ਗਿਆ ਅਤੇ ਗੁਰਦੁਆਰੇ ਆਉਣ ਦਾ ਕੀ ਫਾਇਦਾ ਖਾਲਸਾ ਜੀ ਜਦੋਂ ਮਾਂ ਪਿਓ ਸਿਰ ਤੋਂ ਤੁਰ ਜਾਂਦੇ ਨੇ
ਉਦੋਂ ਰਿਸ਼ਤੇਦਾਰ ਪੱਗਾਂ ਸਿਰ ਤੇ ਟਕਾਉਂਦੇ ਨੇ, ਦੁਨਿਆਵੀ ਰਸਮ ਰਸਮਾਂ ਦੁਨੀਆਂ ਦੀਆਂ ਲੋਕੋ, ਉਦੋਂ ਪੁੱਤੋ ਅੰਦਰੋਂ ਅੰਦਰੀ ਰੋਂਦੇ ਤੇ ਕਰਲਾਉਂਦੇ ਨੇ। ਤੇਰੇ ਮੰਜੇ ਤੇ ਬੈਠਿਆਂ ਨਹੀਂ ਸੀ ਫਿਕਰ ਬਾਪੂ, ਬਜ਼ੁਰਗ ਘਰ ਦਾ ਜਿੰਦਰਾ ਖਵਾਉਂਦੇ ਨੇ, ਉਹ ਜਿਹੜੇ ਤੁਰ ਜਾਂਦੇ ਨੇ ਬਾਬੇ ਇੱਕ ਵਾਰ ਲੋਕੋ ਮੁੜ ਕੇ ਦੁਨੀਆਂ ਤੇ ਨਾ ਆਉਂਦੇ। ਸਭ ਨਾ ਮਰਨਾ ਵਿਛੋੜਾ ਸਭ ਨਾ ਪੁੱਛੋ ਜਾਏ, ਸਿਆਣਿਆਂ ਅੱਗੇ ਮਿਲ ਕੇ ਨਾ। ਬਾਣੀ ਹਰ ਸਿਧਾਂਤ ਵਿੱਚ ਹਰ ਬੋਲੀ ਵਿੱਚ ਬੋਲਦੀ ਹੈ। ਗੁਰੂ ਕੇ ਪਿਆਰੇ ਸਿੱਖੋ, ਤੂੰ ਚੌਰ ਸੱਜਣ ਮੈਂ ਡਿਆ, ਅਲੱਗ ਅਲੱਗ ਭਾਸ਼ਾਵਾਂ ਨੇ, ਸੁਣ ਯਾਰ ਹਮਾਰੇ ਸੱਜਣ। ਪਰ ਗੁਰੂ ਕਿਆ ਸਿੱਖਾ, ਕਦੇ ਹਜ਼ੂਰ ਦੇ ਅੰਦਰ ਸਿਰ ਝੁਕਾ ਕੇ ਅੰਦਰ ਦੀ ਆਵਾਜ਼ ਨੂੰ ਪਛਾਣ ਕੇ ਅਰਦਾਸ ਪਿਓ ਕਰੀ। ਮੇਰਾ ਸਤਿਗੁਰੂ ਦੱਸਦਾ ਹੈ, ਜੇ ਪੇਕਿਆਂ ਦੇ ਘਰੋਂ ਧੀ ਖਾਲੀ ਨਹੀਂ ਮੁੜਦੀ ਤੇ ਗੁਰੂ ਘਰੋਂ ਕਦੇ ਸਿੱਖ ਖਾਲੀ ਨਹੀਂ ਮੁੜਦਾ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਇਹਾ ਉਹਾ ਸੱਚ ਹੋਵੈ। ਦੂਜਾ ਬਚਨ ਮਾਂ ਦਾ ਹੈ, ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਦਰ ਖਾਹੀ ਖਾਹੇ। ਹਰਗੋਬਿੰਦ ਸਾਹਿਬ ਕਹਿਣ ਲੱਗੇ ਬਾਬਾ, ਇਹ ਪਿਓ ਤੇ ਪੁੱਤ ਦੇ ਅੰਦਰ ਦੀ ਆਵਾਜ਼ ਹੈ। ਜੇ ਤੂੰ ਆਪਣੇ ਪੁੱਤਰ ਦਾ ਹੀ ਬਾਬੇ ਦਾ ਸਿਧਾਂਤ ਸਮਝਾਉਣਾ ਚਾਹੁੰਦਾ ਤੇ ਪੁੱਛ, ਅੱਜ ਮੈਂ ਪੁੱਛਾਂਗਾ। ਮਹਾਰਾਜ ਮੈਂ ਪੁੱਛਣਾ ਚਾਹੁੰਦਾ, 9 ਸਾਲ ਦਾ ਪੁੱਤ ਬਾਬਾ ਕਿਵੇਂ ਬਣ ਗਿਆ? ਤੇ ਹਜ਼ੂਰ ਨੇ ਬੋਲ ਕੇ ਕਹਿਣ ਲੱਗੇ, ਦੁਨੀਆਂ ਦੇ ਦਤਾਰ ਪਿਤਾ ਜੀ, ਜੇ ਅੰਦਰ ਦੀ ਸਾਂਝ ਨਿਭਾਣੀ ਹੈ ਨਾ, ਤੇ ਜਦੋਂ ਬਾਪੂ ਦਾ ਸਾਇਆ ਪੁੱਤ ਦੇ ਸਿਰ ਤੋਂ ਜਾਏਗਾ, ਉਦੋਂ ਸਾਨੂੰ ਅੰਦਰ ਦੀ ਆਵਾਜ਼ ਸਮਝ ਪਾਏਗੀ। ਤੇ ਮੇਰੇ ਹਰਗੋਬਿੰਦ ਸਾਹਿਬ ਰਹਿ ਨਾ ਸਕੇ, ਜਿਨ੍ਹਾਂ ਦੀ ਆਮਦ ਦੇ ਦਿਨ ਨੰਗੇ ਨੇ ਗੁਰਮੁਖੋ, ਅੱਗੇ ਹਰਕ੍ਰਿਸ਼ਨ ਮਹਾਰਾਜ ਦੀ ਆਮਦ ਦੇ ਦਿਨ ਆ ਰਹੇ ਨੇ। ਅਗਲਾ ਹਫ਼ਤਾ ਜਿਹੜਾ ਸ਼ੁਰੂ ਹੋ ਰਿਹਾ, ਸ਼੍ਰੀ ਹਰਕ੍ਰਿਸ਼ਨ ਧਿਆਈ ਹੈ। ਜਿਸ ਡਿੱਠੇ ਸਭ ਦੁੱਖ ਜਾਏ, ਤੇ ਬਹਾਦਰ ਸਿਮਰੀ ਹੈ, ਘਰ ਨੌ ਨਿਰਧ ਆਵੈ ਧਾਏ, ਸਭ ਥਾਈ ਹੋਏ ਸਹਾਏ। ਪਰ ਗੁਰੂ ਕੇ ਪਿਆਰੇ ਖਾਲਸਾ ਜੀ, ਲਾਟਣ ਦੀ ਚਿਮਨੀ ਕਾਲੀ ਹੋਵੇ ਤੇ ਬੱਤੀ ਨਹੀਂ ਦੀਂਦੀ, ਤੇ ਦਿਲ ਦੀ ਚਿਮਨੀ ਕਾਲੀ ਹੋਵੇ ਤੇ ਜੋਤ ਨਹੀਂ ਦੀਂਦੀ। ਖਾਲਸਾ ਜੀ, ਜਿਹਨਾਂ ਦੇ ਦਿਲ ਦੀਆਂ ਚਿਮਨੀਆਂ ਤੇ ਕਾਲਕ ਜੰਮ ਜਾਂਦੀ ਏ, ਉਹ ਸਾਹਮਣੇ ਖੜ ਕੇ ਵੀ ਦੀਦਾਰ ਪਾ ਨਹੀਂ ਸਕਦੇ, ਤੇ ਜਿਹਨਾਂ ਦੀਆਂ ਚਿਮਨੀਆਂ ਦਿਲੀ ਸਾਫ਼ ਨੇ, ਉਹ ਗੁਰੂ ਨੂੰ ਛੱਡ ਕੇ ਹੋਰ ਕਿਤੇ ਜਾ ਨਹੀਂ ਸਕਦੇ। ਗੱਜ ਕੇ ਆਖੋ ਸਤਨਾਮ। ਸਾਰੇ ਮਾੜੇ ਨਹੀਂ ਹੋ ਸਕਦੇ, ਇੱਕ ਮਾੜਾ ਹੋ ਸਕਦਾ, ਦੋ ਮਾੜੇ ਹੋ ਸਕਦੇ ਨੇ, 5 ਉਂਗਲਾਂ ਕਦੇ ਬਰਾਬਰ ਨਹੀਂ ਹੋ ਸਕਦੀਆਂ। ਖਾਲਸਾ ਜੀ, ਮਤ ਕਿਸੇ ਨੂੰ ਮਾੜਾ ਕਹਿ, ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ, ਪ੍ਰਣ ਭਗਤ ਨਾਨਕ ਧਾਰੈ ਸੋਏ। ਬਾਪੂ ਦੇ ਅੰਦਰ ਦੀ ਆਵਾਜ਼ ਨਿਕਲੀ, ਕਹਿਣ ਲੱਗੇ, ਬਾਬਾ ਪੁੱਛਣਾ ਚਾਹੁੰਦਾ, ਮੈਂ ਆਪਣੇ ਪੁੱਤ ਨੂੰ ਬਾਬਾ ਗੁਰਦਿੱਤਾ ਕਿਉਂ ਕਹਿ ਦਿੱਤਾ? ਹਾਂ ਮਹਾਰਾਜ, ਕੀ ਰਿਸ਼ਤਾ ਪੁੱਤਾਂ ਦਾ ਪਿਓ ਦੇ ਨਾਲ? ਬਜ਼ੁਰਗ ਮੰਜੇ 'ਤੇ ਬੈਠਾ ਹੋਵੇ ਤਾਂ ਵੀ ਪੁੱਤ ਲੁੱਝਦੇ ਨੇ, ਬਾਪੂ ਘਰ ਦਾ ਜਿੰਦਰਾ ਬਣ ਕੇ ਬੈਠਾ ਹੈ, ਤੇਰੀ ਵੱਡੀ ਸਾਨੂੰ ਬਹੁਤ ਵੱਡੀ ਸਹਾਰਾ ਅਤੇ ਆਸ ਹੈ। ਅਤੇ ਮੇਰੇ ਹਰਗੋਬਿੰਦ ਸਾਹਿਬ ਬੋਲੇ, ਕਹਿੰਦੇ, ਬਾਬਾ ਮੈਂ ਆਪਦੇ ਪੁੱਤ ਦੀ ਉਮਰ ਵੇਖ ਕੇ ਬਾਬਾ ਨਹੀਂ ਕਿਹਾ, ਮੈਂ ਆਪਦੇ ਪੁੱਤ ਦੀ ਉਮਰ ਵੇਖ ਕੇ ਬਾਬਾ ਨਹੀਂ ਕਿਹਾ, ਮੈਂ ਆਪਦੇ ਪੁੱਤ ਦੀ ਕਰਨੀ ਵੇਖ ਕੇ ਬਾਬਾ ਕਿਹਾ ਹੈ। ਜਿਹੜਾ ਮੇਰੇ ਘਰੇ ਪੋਤਰਾ ਜਨਮ ਲਊਗਾ ਨਾ, ਪੋਤਰਾ, ਉਹਨੂੰ ਦੁਨੀਆਂ ਹਰ ਰਾਏ ਮਹਾਰਾਜ ਕਹਿ ਕੇ ਮੱਥੇ ਟੇਕਿਆ। ਗੁਰੂ ਕੀ ਗੱਜ ਕੇ ਆਖੋ ਸਤਨਾਮ। ਗੁਰੂ ਕੇ ਸਿੱਖੋ, ਇੱਕ ਪਹਿਲਾ ਬਾਬੇ ਨਾਨਕ ਦਾ ਘਰ ਹੈ, ਜਿੱਥੇ ਦਾਦੇ ਨੇ ਗੱਦੀ ਪੋਤੇ ਨੂੰ ਦਿੱਤੀ ਤੇ ਪੋਤੇ ਨੇ ਗੱਦੀ ਫੇਰ ਦਾਦੇ ਨੂੰ ਦਿੱਤੀ। ਮੇਰੇ ਹਰਗੋਬਿੰਦ ਸਾਹਿਬ ਜੀ ਦੇ ਪੋਤੇ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ, ਹਰ ਰਾਏ ਮਹਾਰਾਜ ਸੱਚੇ ਪਾਤਸ਼ਾਹ, ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਬਾਬਾ ਗੁਰਦਿੱਤਾ ਜੀ, ਬਾਬਾ ਗੁਰਦਿੱਤਾ ਜੀ ਦੇ ਸਪੁੱਤਰ ਹਰ ਰਾਏ ਮਹਾਰਾਜ ਜੀ, ਤੇ ਹਰ ਰਾਏ ਮਹਾਰਾਜ ਦੇ ਸਪੁੱਤਰ ਸ਼੍ਰੀ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ। ਕਦੇ ਦਾਦਾ ਪੋਤਿਆਂ ਤਾਂ ਹੀ ਨਵਾਜੇ, ਕਦੇ ਪੋਤਿਆਂ ਦਾ ਦਾਦਿਆਂ ਤਾਂ ਹੀ ਸੀਸ ਨਵਾ ਗਏ। ਉਹ ਮਾਂ ਪਿਓ ਦੁਨੀਆਂ ਤੋਂ ਤੁਰ ਚੱਲੇ ਤੇ ਮੁੜ ਕੇ ਚੇਤੇ ਆ ਗਏ, ਸ਼ਮਸ਼ਾਨ ਘਾਟ ਦੀਆਂ ਲੱਕੜਾਂ ਵੇਖ ਚੇਤੇ। ਇੱਕ ਵਾਰੀ ਮੌਤ ਰੂਹ ਕਰ ਲਾਉਂਦੀ ਹੈ, ਜਿਹੜੀ ਰੂਹ ਤੁਰ ਜਾਂਦੀ ਇੱਕ ਵਾਰੀ ਦੁਨੀਆਂ ਤੋਂ ਮੁੜ ਕੇ ਕਦੇ ਨਾ ਆਉਂਦੀ ਹੈ। ਗੁਰੂ ਕੇ ਸਿੱਖੋ, ਮੈਨੂੰ ਘੜੀ ਨਹੀਂ ਆਗਿਆ ਦਿੰਦੀ ਮੈਂ ਪਾਰ ਕਰ ਸਕਾਂ। 5-7 ਮਿੰਟ ਦਾ ਸਮਾਂ ਆਨੰਦ ਸਾਹਿਬ ਲਈ ਰਾਜਮਾ ਚਾਹੀਦਾ। 1:15 ਵਜੇ ਅਰਦਾਸ ਆਰੰਭ ਹੋਣੀ ਅਤੇ 1 ਵਜੇ ਨੂੰ ਸਾਰੀ ਸੰਪੰਨਤਾ ਦਾ ਹੁਕਮਨਾਮਾ ਦਾਸ ਨੂੰ ਦਿੱਤਾ ਗਿਆ। ਲੰਗੀਆਂ ਵਾਲੇ ਜਥੇ ਤੋਂ ਸੇਵਾ ਕਰਦਿਆਂ ਮੈਨੂੰ ਸਾਡੇ ਬੰਬੀਏ ਵਾਲੇ ਪਰਿਵਾਰ ਦਾ, ਸਾਡੇ ਸੰਧਵਾ ਵਾਲੇ ਪਰਿਵਾਰ ਦਾ ਹੁਕਮਨਾਮਾ ਗਿਆ। ਮੈਂ ਆਪ ਜੀ ਦੇ ਜੋੜੇ ਝਾੜਨ ਵਾਸਤੇ ਹਾਜ਼ਰ ਹੋਇਆ। ਗੁਰੂ ਕੇ ਸਿੱਖੋ, ਉਹ ਵੀ ਵੇਲਾ ਸੀ ਜਦੋਂ 8-10 ਦਿਨੀਂ ਚਿੱਠੀ ਕਿਤੇ ਆਉਂਦੀ ਸੀ ਅਤੇ ਚੁੰਮ ਕੇ ਛਾਤੀ ਨਾਲ ਆਉਂਦੇ ਹੁੰਦੇ ਸੀ। ਅੱਜ ਇੱਕ ਕੋਲੇ ਦੋ ਦੇ ਵਿੱਚ ਦੋ ਸੁਨੇਹ ਨੇ, ਪਰ ਵਿਰਲੇ ਨੇ ਜਿਨ੍ਹਾਂ ਦਾ ਸੁਨੇਹਾਂ 'ਤੇ ਅਮਲ ਰਹਿ ਗਿਆ, ਨਹੀਂ ਤਾਂ ਕੰਧ ਦੇ ਉੱਲੇ ਖੜਾ ਕਹਿੰਦਾ ਮੈਂ ਤਾਂ ਫਰੀਦਕੋਟ ਫਿਰਦਾ। ਇਹਦਾ ਮਤਲਬ ਸੁਨੇਹਾ ਨੇੜੇ ਆ ਗਿਆ ਅਤੇ ਦਿਲ ਦੂਰ ਹੋ ਗਿਆ ਨਾ ਖਾਲਸਾ ਜੀ।
ਪਰ ਸਾਰੇ ਨਹੀਂ ਮਾੜੇ, ਪੰਜੇ ਉਂਗਲਾਂ ਬਰਾਬਰ ਨਹੀਂ। ਜੱਗ ਮੈਂ ਉੱਤਮ ਕਾਢੀਆ ਵਿਰਲੇ ਕਈ, ਉਹ ਵੀ ਸੱਜਣ ਨੇ ਗੁਰਮੁਖੋ, ਜਿਹੜੇ ਅੱਜ ਵੀ ਰੰਗ ਰਤੜੇ ਮਾਲਕ ਦੇ ਯਾਰ ਨੇ ਸੱਚੇ ਪਾਤਸ਼ਾਹ ਜੀ ਦੀ ਰਜ਼ਾ ਵਿੱਚ। ਕਿਉਂਕਿ ਤੜਕੇ ਉੱਠ ਕੇ ਪ੍ਰਭੂ ਦਾ ਸਿਮਰਨ ਕਰਨਾ, ਮਾਲਕ ਦੀ ਇਬਾਦਤ ਕਰਕੇ ਤੁਰਨਾ, ਉਹ ਕਦੇ ਨੀਵੀਂ ਪਾਉਣ ਨਹੀਂ ਦਿੰਦਾ। ਪਰ ਗੁਰਮੁਖੋ ਕਦੇ ਵੀ ਨਾ ਭੁੱਲੀ ਪਰਮਾਤਮਾ ਨੂੰ, ਮਾੜਾ ਵਕਤ ਤੇਰੇ 'ਤੇ ਆਉਣ ਨਹੀਂ ਦਿੰਦਾ। ਜਿਵੇਂ ਬਾਪੂ ਮੋਢਿਆਂ 'ਤੇ ਬਿਠਾ ਕੇ ਸਾਥ ਨਿਭਾਉਂਦਾ ਹੈ, ਮੇਰਾ ਧੰਨ ਗੁਰੂ ਨਾਨਕ ਵੀ ਉਹ ਪਾ ਦਿੰਦਾ ਹੈ। ਪਰ ਗੁਰੂ ਕਾ ਸਿੱਖ ਕਲਯੁੱਗ ਵਿੱਚ ਵੀ ਚੌਂਕਣਾ ਲਾ ਕੇ ਗੁਰੂ ਦੀ ਬਾਣੀ ਗਾ ਦਿੰਦਾ। ਆਪ ਹੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਗੁਰੂ ਕੇ ਪਿਆਰੇ ਖਾਲਸਾ ਜੀ, ਮੈਂ ਕੀਰਤਨ ਆਰੰਭ ਕੀਤਾ ਸੀ, ਸੋਚੈ ਸੋਚ ਨਾ ਹੋ ਗਈ, ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋ ਗਈ, ਜੇ ਲਾਏ ਰਹਾਂ ਲਿਵਤਾਰ, ਭੁੱਖਿਆ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆ ਭਾਰ, ਸਹਿ ਸਿਆਣਾ ਲੱਖ ਹੋਵੇ ਤਾਂ ਇੱਕ ਨਾ ਚੱਲੇ ਨਾਲ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਤਨੀਆਂ ਬੇਨਤੀਆਂ ਕਰਵਾਈਓ ਜੀ, ਹੋਈਆਂ ਭੁੱਲਾਂ ਦੀ ਜਾਚਨਾ ਭੁੱਲਾਂ ਸਾਡੀ ਝੋਲੀ ਵਿੱਚ ਪਾਇਓ। ਧੰਨਵਾਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਬੱਚਿਆਂ 'ਤੇ ਕਿਰਪਾ ਕੀਤੀ ਸੰਗਤ ਦੇ ਜੋੜੇ ਚਾੜਨ ਦੀ ਸੇਵਾ ਲਈ। ਧੰਨਵਾਦ ਆਈ ਹੋਈ ਸੰਗਤ ਦਾ, ਇਕਾਗਰ ਚਿੱਤ ਹੋ ਕੇ ਸਾਹਿਬ ਨਹੀਂ ਕਿਸੇ ਨੇ ਲਿਆ, ਪੌਣੇ ਦੋ ਘੰਟੇ ਸਤਿਗੁਰ ਦੇ ਚਰਨਾਂ 'ਚ ਬਹਿ ਕੇ ਹਾਜ਼ਰੀ ਭਰੀ। ਸਭ ਤੋਂ ਵੱਧ ਧੰਨਵਾਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ, ਜਿਨ੍ਹਾਂ ਨੇ ਗਿੱਲ ਪਰਿਵਾਰ ਦੇ ਸਿਰ 'ਤੇ ਹੱਥ ਰੱਖ ਕੇ ਸਾਰੀਆਂ ਗੁਰਸਿੱਖ ਸੰਗਤਾਂ ਨੂੰ ਗੋਦ ਬਿਠਾ ਕੇ ਅੰਮ੍ਰਿਤ ਸਿਧਾਂਤ ਦੀ ਵਿਧੀ ਦੱਸੀ। ਆਓ ਸਾਰੇ ਆਨੰਦ ਸਾਹਿਬ ਜੀ ਦੀ ਬਾਣੀ ਸਾਜੇ ਸਾਹਿਬਾ, ਪਿਆ ਨਹੀਂ ਘਰ ਤੇਰਾ, ਸਾਰੇ ਪੜਾਂਗੇ ਜੀ। ਖਾਲਸਾ ਜੀ ਤੇ ਹੋਰ ਪਾਰ।
ਸਾਡੇ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਪਿਛਲੇ ਪਰਿਵਾਰਾਂ ਨੂੰ ਆਪ ਜੀ ਦਾ ਭਾਣਾ ਮੰਨਿਆ ਹੋਇਆ ਆਪਣੇ ਗ੍ਰਹਿ ਵਿਖੇ ਅੰਮ੍ਰਿਤ ਵੇਲੇ ਸਹਿਜ ਆਪਾਂ ਦੇ ਭੋਗਾਂ ਤੋਂ ਪ੍ਰਾਪਤ ਗੁਰੂ ਦੀ ਬਾਣੀ ਦੇ ਰਾਹੀਂ ਬਾਣੀ ਦੇ ਕੀਰਤਨ ਵਾਲੇ ਗੁਰਬਾਣੀ ਵਿਚਾਰਾਂ ਹੋਈਆਂ ਹਨ। ਆਪ ਜੀ ਨੇ ਕਿਰਪਾ ਕਰਨੀ ਸੱਚੇ ਬਤਾਵਾ ਜੀਵ ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਤੋਂ ਜ਼ਿੰਦਗੀ ਸੰਬੰਧਿਤ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਤੁਰਤੀਆਂ ਹੋ ਗਈਆਂ ਹੋਣਗੀਆਂ ਅਣਜਾਣ ਬੱਚੇ ਸਮਝ ਕੇ ਚਰਨਾਂ ਦਾ ਨਿਵਾਸ ਬਖਸ਼ਣਾ ਜੀ। ਪਿਛਲੇ ਪਰਿਵਾਰ ਨੂੰ ਭਾਣਾ ਮੰਨ ਦਾ ਬਖਸ਼ਣਾ ਪਰਿਵਾਰ ਵਿੱਚ ਸੁਣ ਕੇ ਸ਼ਾਂਤੀ ਅਤੇ ਬਣ ਬਖਸ਼ਣਾ ਜੀ। ਇਸ ਆਪ ਜੀ ਦੇ ਬਾਣੀ ਅੰਦਰ ਸਮੂਹ ਪਰਿਵਾਰ ਕਿਹੜਾ ਪ੍ਰਸ਼ਾਦ ਦੇਖ ਸਕਾ ਕੇ ਆਜ ਦਿੱਤੀ ਗਈ ਹੈ। ਆਪ ਜੀ ਦੇ ਦਰਪਣਾਂ ਹੋਵੇ ਕਰੋ ਕਿਰਪਾ ਕਰੀ ਪਾਠ ਸਾਹਿਤਰਾ ਹੁਣ ਲਾਵੋ ਭੋਗ ਲਾਏ ਜੋ ਵੀ ਛੱਡਿਆ ਸਵਾਸ ਸਵਾਸ ਆਪ ਜੀ ਦਾ ਪ੍ਰਮਾਤਮਾ ਕਰੇ ਜੀ। ਸੋਹਰਾ ਜੀ ਲਾਏ ਅੜੇ ਸੋ ਧੜੇ ਸਵਾਸਾਂ ਦੇ ਜਿਹੜੇ ਘੁੰਮਦੇ ਹੋਏ
ਗੁਰਬਾਣੀ ਦੀ ਪੱਕੀ ਕੀਤੀ ਅੱਜ ਕੱਲ੍ਹ ਇਹੋ ਜਿਹੇ ਸੋ ਉਹਨਾਂ ਦੇ ਜਨਮ ਜਿਹੜਾ ਖਾਂਦਾ ਹੈ ਉਹ ਸਾਡੇ ਇਸ ਕਰਕੇ ਮੈਂ ਸਮਝਦਾ ਮੈਨੂੰ ਵੀ ਜਾਂਦਾ ਤੌਰ 'ਤੇ ਕਈ ਗੱਲਾਂ ਇਹੋ ਜਿਹੀਆਂ ਜਿਹੜੀਆਂ ਕਿਉਂਕਿ ਛੋਟੀ ਉਮਰ ਦੇ ਵਿੱਚ ਸਿਆਸਤ 'ਚ ਆ ਗਿਆ ਬਜ਼ੁਰਗਾਂ ਕੋਲੋਂ ਆਪਣੇ ਆਪ ਨੂੰ ਬੜਾ ਕੁਛ ਸਿੱਖਿਆ ਲੇਕਿਨ ਕੁਛ ਗੱਲਾਂ ਜੋ ਚਾਚਿਆਂ ਤਾਇਆਂ ਕੋਲੋਂ ਭੈਣਾਂ ਕੋਲੋਂ ਭੂਆ ਕੋਲੋਂ ਮਾਤਾ ਕੋਲੋਂ ਜੋ ਸਿੱਖੀ ਦੀਆਂ ਉਹ ਵੀ ਹਰ ਕੋਈ ਨਹੀਂ ਦੱਸ ਸਕਦਾ ਅਤੇ ਲਗਾਉਣ ਦੀ ਕੋਸ਼ਿਸ਼ ਕਰਦਾ ਕਿ ਆਪਾਂ ਕੱਲ੍ਹ ਵਾੜਦੇ ਕਿਸੇ ਨਾਲ ਇਸ ਕਰਕੇ ਲੇਕਿਨ ਉਹਨਾਂ ਨੇ ਹਮੇਸ਼ਾ ਜਿਹੜੀ ਗੱਲ ਸੀ ਉਹ ਸਹੀ ਗੱਲ ਹੈ ਉਹ ਉਹਨਾਂ ਨੇ ਦੱਸਣੀ ਕਿ ਇਹ ਥੋੜ੍ਹਾ ਕੁਛ ਕਰ ਮੇਰਾ ਗਲਤ ਹੈ ਉਹ ਠੀਕ ਕਰਨ ਦੀ ਕੋਸ਼ਿਸ਼ ਸੋ ਅੱਜ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਉਹਨਾਂ ਨੂੰ ਸ਼ਰਧਾ ਦੇ ਸਮਰਪਿਤ ਕਰਨ ਵਾਸਤੇ ਪਹੁੰਚੀਆਂ ਮੈਂ ਉਹਨਾਂ ਸ਼ਖਸੀਅਤਾਂ ਦੇ ਨਾਲ ਆਪਣੇ ਵੱਲੋਂ ਵੀ ਸਮੂਹ ਜੋ ਸੰਸਥਾਵਾਂ ਜਾਂ ਜੋ ਸਿਆਸੀ ਪਾਰਟੀਆਂ ਦੇ ਆਗੂ ਸਭਾ ਪਹੁੰਚੇ ਹੈ ਜਾਂ ਜੋ ਸੰਗਤ ਪਹੁੰਚੀ ਹੈ ਪਿੰਡ ਦੇ ਵਿੱਚ ਪਹੁੰਚੀ ਹੈ ਰਿਸ਼ਤੇਦਾਰ ਦੋਸਤ ਮਿੱਤਰ ਪਹੁੰਚੇ ਹੈ ਸਾਰਿਆਂ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ ਔਰ ਖਾਸ ਤੌਰ ਦੇ ਉੱਤੇ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪਿੰਡ ਦਾ ਮਾਣ ਅਤੇ ਸਾਡੇ ਪਿੰਡ ਦੀ ਸ਼ਾਨ ਸਾਡੇ ਪੰਜਾਬ ਦਾ ਮਾਣ ਅਤੇ ਸ਼ਾਨ ਸਵਰਗਵਾਸੀ ਰਾਸ਼ਟਰਪਤੀ ਕੈਦਰ ਗਿਆਲ ਸਿੰਘ ਜੀ ਉਹਨਾਂ ਦੇ ਸਪੁੱਤਰ ਬਾਬਾ ਜੋਗਿੰਦਰ ਸਿੰਘ ਜੀ ਉਹ ਵੀ ਸਾਡੇ ਵਿੱਚ ਹਾਜ਼ਰ ਹਨ ਇਸ ਤੋਂ ਇਲਾਵਾ ਪ੍ਰੋਫੈਸਰ ਸਾਧੂ ਸਿੰਘ ਜੀ ਮੈਂਬਰ ਪਾਰਲੀਮੈਂਟ ਉਹ ਵੀ ਹਾਜ਼ਰ ਹੋ ਕੇ ਗਏ ਹੈ ਭੁਪਿੰਦਰ ਸ਼ਰਮਾ ਜੀ ਸਾਬਕਾ ਮੰਤਰੀ ਉਹ ਵੀ ਹਾਜ਼ਰ ਹੋ ਕੇ ਗਏ ਹੈ ਅਵਤਾਰ ਸਿੰਘ ਜੀ ਬਰਾੜ ਚੇਅਰਮੈਨ PRDC ਸਾਬਕਾ ਮੰਤਰੀ ਉਹ ਵੀ ਹਾਜ਼ਰ ਹੋ ਕੇ ਗਏ ਹੈ ਅਵਤਾਰ ਸਿੰਘ ਜੀ ਬਰਾੜ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਉਹ ਵੀ ਬੈਠੇ ਹੈ ਗੁਰਦਰ ਸਿੰਘ ਜੀ ਸੇਖੋਂ ਆਪ ਆਗੂ ਮੱਖਣ ਸਿੰਘ ਜੀ ਨੰਗਲ ਸਿੰਘ ਜੀ ਵੀਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜਸਪਾਲ ਸਿੰਘ ਜੀ ਰਲੀਆਂ ਜੋ ਕਿ ਮੋਗਾ ਜ਼ਿਲ੍ਹੇ ਦੇ ਅਕਾਲੀ ਦਲ ਦੇ ਪ੍ਰਧਾਨ ਰਹਿ ਚੁੱਕੇ ਅੱਜ ਕੱਲ੍ਹ ਚੇਅਰਮੈਨ ਹਨ ਨਿਹਾਲ ਸਿੰਘ ਵਾਲਾ ਮਾਰਕੀਟ ਕਮੇਟੀ ਗੁਰਮੀਤ ਸਿੰਘ ਜੀ ਗੋਲੇਵਾਲਾ ਜੋ ਕਿ ਵੀਰ ਪ੍ਰਧਾਨ ਸਿੰਘ ਕਿਸਾਨ ਯੂਨੀਅਨ ਦੇ ਪੰਜਾਬ ਲੱਖੋਵਾਲ ਦੇ ਔਰ ਜਸਪਾਲ ਸਿੰਘ ਜੀ ਮੌੜ ਜੋ ਚੇਅਰਮੈਨ ਹਨ ਮਾਰਕੀਟ ਕਮੇਟੀ ਕਪੂਰਥਲਾ ਦੇ ਚਮਕੌਰ ਸਿੰਘ ਜੀ ਚਮੇਲੀ ਭਾਰਤੀ ਕਿਸਾਨ ਯੂਨੀਅਨ ਰਾਜਪਾਲ ਦੇ ਅਹੁਦੇਦਾਰ ਹਨ ਇਸ ਤੋਂ ਇਲਾਵਾ ਸਾਡੇ ਬਹੁਤ ਹੀ ਸੀਨੀਅਰ ਅਫੀਸਰ ਰਿਟਾਇਰ ਹੋਏ ਨੇ ਔਰ ਸਾਡੇ ਇਲਾਕੇ ਦਾ ਮਾਣ ਸਰਦਾਰ ਹਰਿੰਦਰ ਸਿੰਘ ਜੀ ਬਰਾੜ ਸਾਬਕਾ ਚੇਅਰਮੈਨ ਬਿਜਲੀ ਬੋਰਡ ਉਹ ਸਾਡੇ ਵਿੱਚ ਹਾਜ਼ਰ ਨੇ ਸੋ ਇਸ ਤੋਂ ਇਲਾਵਾ ਸਮਾਜ ਸੇਵੀ ਸੰਸਥਾਵਾਂ ਦੇ ਅਹੁਦੇਦਾਰ ਸਾਹਿਬਾਨ ਤ੍ਰਿਵੇਦੀ ਜੀ ਮੈਂ ਦੇਖਿਆ ਸੀ ਤ੍ਰਿਵੇਦੀ ਜੀ ਆਏ ਹੈ ਔਰ ਵੱਖ ਵੱਖ ਕਲੱਬਾਂ ਦੇ ਪ੍ਰਧਾਨ ਸਾਹਿਬਾਨ ਸਾਡੇ ਨਗਰ ਦੀਆਂ ਦੋਨੇ ਪੰਚਾਇਤਾਂ ਸਾਧੂਆਂ ਦੇ ਸਰਪੰਚ ਕਾਕਾ ਸਿੰਘ ਬਸਤੀ ਰਾਣਸਰ ਸਾਧੂਆਂ ਦੇ ਲਿਕਾ ਸਿੰਘ ਅਤੇ ਨਾਲੇ ਸਾਰੀ ਪੰਚਾਇਤ ਹਾਜ਼ਰ ਹੈ ਇਸ ਤੋਂ ਇਲਾਵਾ ਸਰਪੰਚ ਪੰਚ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਡੇ ਫਰੀਦਕੋਟ ਜ਼ਿਲ੍ਹੇ ਚੋਂ ਜਾਂ ਰਿਸ਼ਤੇਦਾਰ ਦੇ ਤੌਰ ਦੇ ਉੱਤੇ ਮੋਗੇ ਦੇ ਵਿੱਚੋਂ ਬਠਿੰਡੇ ਦੇ ਵਿੱਚੋਂ ਮੁਕਤਸਰ ਦੇ ਵਿੱਚੋਂ ਵੱਖ ਵੱਖ ਜ਼ਿਲ੍ਹੇ ਦੂਸਰੇ ਪਹੁੰਚੇ ਹੈ ਇਸ ਦੇ ਨਾਲ ਨਾਲ ਸ਼ੌਕ ਦੇ ਜੋ ਮੇਰੇ ਕੋਲ ਪਏ ਹੈ ਸਾਰੇ ਬੜੇ ਨਹੀਂ ਜਾ ਸਕਦੇ ਪੈਨਸ਼ਨ ਐਸੋਸੀਏਸ਼ਨ PRDC ਫਰੀਦਕੋਟ ਭਾਈ ਘਲਈਆ ਪੈਨਸ਼ਨ ਉਰਦੂ ਸੇਵਾ ਸੋਸਾਇਟੀ ਫਰੀਦਕੋਟ ਪੰਜਾਬ ਗੁਰਦੁਆਰਾ ਯੂਨੀਅਨ ਫਰੀਦਕੋਟ ਸੁੱਕਾ ਵਾਟਰ ਸੀਨੀਅਰ ਸੈਕੰਡਰੀ ਸਕੂਲ ਕੋਟਪੂਰਾ ਪਿੰਡ ਸਾਧੂਆਂ ਦੇ ਬਸਤੀ ਨਾਨਕਸਰ ਸਾਧੂਆਂ ਦੇ ਪੰਚਾਇਤ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਭਾਰਤੀ ਕਿਸਾਨ ਯੂਨੀਅਨ ਰਾਜੇਵਾਲਾ ਇਹ ਸਾਰੇ ਜੋ ਹੈ ਇਹਨਾਂ ਦੇ ਸ਼ੌਕ ਦੇ ਜਿਹੜੇ ਹੈਗੇ ਆ ਉਹ ਪਹੁੰਚੇ ਹੈ ਔਰ ਗਰਮੀ ਦਾ ਮੌਸਮ ਹੁਮਸ ਕਰਦੀ ਹੈ ਇਸ ਕਰਕੇ ਅਸੀਂ ਫੈਸਲਾ ਕੀਤਾ ਸੀਗਾ ਕਿ ਜਿਹਨੇ ਵੀ ਸੰਗਤ ਆਈ ਹੈ ਸੰਗਤ ਵੱਲੋਂ ਵੀ ਦਾਸੀ ਸ਼ਰਮਾ ਦੇ ਵੱਲੋਂ ਵੀ ਕਰਦਾ ਆਪਣੇ ਵੱਲੋਂ ਵੀ ਕਰਦਾ ਹੈ ਅਤੇ ਨਾਲ ਨਾਲ ਧੰਨਵਾਦ ਜਿਹਦੀ ਸੰਗਤ ਇੱਥੇ ਪਹੁੰਚੀ ਹੈ ਆਪਣੇ ਕੀਮਤੀ ਸਮੇਂ ਨੂੰ ਸਮਾਂ ਕੱਢ ਕੇ ਅਤੇ ਮੈਨੂੰ ਹੁਣੇ ਹੁਣੇ ਮੈਸੇਜ ਮਿਲਿਆ ਕਿ ਸਾਡਾ ਜਿਹੜਾ ਭਾਈ ਹੈ ਛੋਟਾ ਰਾਜਵੀਰ ਸਿੰਘ ਉਹ ਕਿਸਾਨ ਯੂਨੀਅਨ ਲੱਖੋਵਾਲ ਦਾ ਸੁਨੇਹ ਰੱਖਦਾ ਔਰ ਉਸ ਨੇ ਛੋਟਾ ਜਿਹੜਾ ਸੁਪਾਰ ਹੈ ਕੈਨੇਡਾ ਦੇ ਵਿੱਚ ਰਹਿੰਦਾ ਹੈ ਲੇਕਿਨ ਕੈਨੇਡਾ ਦੇ ਵਿੱਚੋਂ ਵੀ ਹਰੇਕ ਸਾਲ
ਪੜ੍ਹੇ ਬੰਦ ਕਰਨਾ ਹੁੰਦਾ ਹੈ, ਲੇਕਿਨ ਫਿਰ ਵੀ ਬੱਚਿਆਂ ਨੂੰ ਸਕੂਲ ਛੱਡਣ ਤੋਂ ਬਾਅਦ ਉਸ ਨੇ ਹਰ ਰੋਜ਼ ਘਰ ਆ ਕੇ ਉਹਨਾਂ ਨੂੰ ਆਪ ਪਾ ਕੇ ਜਾਣਾ, ਫਿਰ ਦੁਪਹਿਰੇ ਵੇਲਾ ਮਾਰਨਾ, ਫਿਰ ਸ਼ਾਮ ਨੂੰ ਵੇਲਾ ਮਾਰਨਾ। ਜੇ ਵੇਖਿਆ ਮੈਂ ਤਬੀਅਤ ਠੀਕ ਨਹੀਂ ਤਾਂ ਇੱਥੇ ਵੀ ਪੂਰਾ, ਜੇ ਵੇਖਿਆ ਕਿ ਅੱਜ ਕੱਲ੍ਹ ਪਿਤਾ ਜੀ ਦੀ ਤਬੀਅਤ ਠੀਕ ਨਹੀਂ, ਜੇ ਕਾਰੋਬਾਰ ਵੀ ਸਾਰਾ ਕਰਨਾ ਪਿਆ ਉਹਨੂੰ ਬੰਦ ਕਰਕੇ ਉਹਨਾਂ ਨੂੰ ਪੂਰਾ ਸਮਾਨ ਲੈਣਾ। ਸੋ ਇਸ ਕਰਕੇ ਮੈਂ ਪਹਿਲਾਂ ਵੀ ਸ਼ਬਦ ਬੋਲਿਆ ਸੀ, ਬਾਣੀਆਂ ਕਹਾਣੀਆਂ ਸ਼ਬਦ ਰਹਿਣ, ਪਰਮਾਤਮਾ ਆਦਿ ਹੋਣੀ ਦੇ ਸਰਨ ਦੇਵੇ। ਸੋ ਇਹਨੇ ਸ਼ਬਦਾਂ ਨਾਲ ਮੈਂ ਸਾਰੇ ਸਿੰਘਾਂ ਦਾ ਧੰਨਵਾਦ ਕਰਦਾ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਰਿਆਂ ਨੂੰ ਮਾਪੂ ਚੜ੍ਹਦਾ ਹੋਇਆ ਅਤੇ ਮੇਅਰ ਸਿੰਘ ਜੀ ਲੱਖੋਵਾਲ ਸਾਹਿਬ, ਉਹਨਾਂ ਦੀ ਸਿਹਤ ਜਿਹੜੀ ਹੈ ਉਹ ਠੀਕ ਨਹੀਂ ਸੀ, ਉਹਨਾਂ ਦੇ ਲੜਕੇ ਲੱਖੋਵਾਲ ਜੀ ਦੇ ਸਿੰਘ ਜੀ ਲੱਖੋਵਾਲ ਪਹੁੰਚਿਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆ ਕੇ ਮੈਨੂੰ ਸ਼ਰਧਾ ਦੇ ਭੇਟ ਕਰਨ। ਵੀਰ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰ ਯੋਗ ਪਿਤਾ ਸਮਾਨ ਮਹਾਰਾਜ ਜੀ ਸਰਦਾਰ ਅਮਰਪਾਲ ਸਿੰਘ ਸਾਨੂੰ ਸੰਗੀਤ ਨੂੰ ਛੋਟਾ ਦੇ ਗਏ ਨੇ। ਪਤਾ ਲੱਗਿਆ ਵੀ ਕਾਫੀ ਸਾਲਾਂ ਤੋਂ ਬਿਮਾਰ ਚੱਲੇ ਆ ਰਹੇ ਸੀ, ਪਰ ਜਿੰਨੀ ਕਾਜੋ ਉਸ ਮਹਾਂਪੁਰਖ ਨੇ ਉਹਨਾਂ ਨੂੰ ਜਿੰਦੀ ਹੋ ਕੇ ਚਲੇ ਗਏ ਨੇ। ਔਰ ਇਸ ਸੰਬੰਧ ਵਿੱਚ ਇਹ ਕਿਹਾ ਕਿ ਆਪਣਾ ਆਪਾਂ ਨੂੰ ਪਤਾ ਕਿੰਨੇ ਸਵਾਸ ਆਪਾਂ ਲੈਣੇ ਨੇ, ਆਪਾਂ ਇਹ ਸਾਰੇ ਸਵਾਸ ਜਿਹੜੇ ਉਹੀ ਲਗਾ ਕੇ ਲੈ ਕੇ ਆਉਂਦੇ ਹਾਂ, ਇੱਕ ਵੀ ਨੂੰ ਵੱਧ ਘੱਟ ਨਹੀਂ ਹੋ ਇਹ ਸਮਾਨ ਦੇ ਸਥਾਨ ਆਪਣਾ ਨਿਸ਼ਚਿਤ। ਬਾਪੂ ਜੀ ਬਾਰੇ ਦੱਸਿਆ ਕਿ ਕਾਫੀ ਸਾਲਾਂ ਤੋਂ 10-12 ਸਾਲਾਂ ਤੋਂ ਬਿਮਾਰ ਸੀ, ਉਹਨਾਂ ਦੇ ਬੇਟੇ ਰਾਜਵੀਰ ਸਿੰਘ ਨੂੰ ਦੱਸਿਆ ਗਿਆ ਕਿ ਜਿਵੇਂ ਉਹਨਾਂ ਨੇ ਸੇਵਾ ਕਰਦੇ ਸੀ ਮਾਮੇ ਉਹਦੇ ਜ਼ਰੂਰ ਰਹਿੰਦੇ ਸੀ, ਔਰ ਸਵੇਰੇ ਵੀ ਇੱਥੇ ਆ ਕੇ ਉਹਨਾਂ ਨੂੰ ਮਿਲ ਕੇ ਜਾਂਦੇ ਸੀ, ਸੇਵਾ ਕਰਕੇ ਜਾਣਾ ਸੀ, ਦੁਪਹਿਰੇ ਵੀ ਆਉਂਦੇ ਸੀ। ਰਾਜਵੀਰ ਸਿੰਘ ਅਤੇ ਸਮੁੱਚੇ ਪਰਿਵਾਰ ਵੱਲੋਂ ਔਰ ਬਾਸ ਵੱਲੋਂ ਸਾਰੇ ਸਿੰਘਾਂ ਦਾ ਧੰਨਵਾਦ ਕਰਦਾ ਕਿ ਸਮੇਂ ਨੂੰ ਸਮਾਂ ਕੱਢ ਕੇ ਆਏ ਹਾਂ ਅਤੇ ਸਾਰਿਆਂ ਨੂੰ ਬੇਨਤੀ ਹੈ